वाहेगुरु जी का खालसा वाहेगुरु जी की फतेह। मैं बहुत घट यह गल कहना हुंना कि जिहड़ियां आपां गल्लां बातां करनियां ने इहनूं सांझियां कर दिओ वध तों वध, पर अज जिहड़ी मैं तुहाडे नाल गल्लबात करन बैठा यह बड़ी अहम ते बड़ी जरूरी गल्लबात आ। सो मैं जिन्ने मेरे भरा जुड़नगे जां इस तो बाद भी जिन्ने इहनूं सुणनगे तां उहनां सारिआं नूं अपील है कि इह कल्ला देखणा नहीं, नाल दी नाल सांझे वाला भी बटन जिहड़ा दब्बी जाणा, इहनूं गाहां दी गाहां पहुंचाई चलो। मैं चाहुंदा हर इंसान तक, हर घर तक, हर नौजवान बजुर्ग मां भैण बच्चे तक इह गल जाणी चाहीदी आ, क्योंकि इह गल्लबात कहण लई करन लई सब दे बुल सिउंते जाने आ, सब ने मूंह च घुंगणियां पा लैणियां ने, सब दियां लत्तां कंब जाणियां ने। इत्थे इस मसले दे उत्ते नहीं बोलना किसी ने, इस करके कहना कि यह गल्लबात बड़ी अहम बड़ी जरूरी है मेरा वीर। तां तुहानूं कहना भी जिन्ने भी, मैं दुबारा फिर कहना, जिन्ने भी सुनोगे सारे नाल दी नाल लगातार, अपनी 10 मिनट गल हुंदी है, अपनी 15 मिनट गल हुंदी है, अपनी 20 मिनट गल हुंदी है, सारी गल्लबात मेरी सुननी है। गल्लां बहुत जरूरी ते बड़ियां अहम ने, क्योंकि जिहड़ा इह हमला होया, हमले तां वैसे बहुत चिर दे हो रहे ने ते लगातार हर पासे तों हमला हो रहा, पर इह हमला सब तों ज्यादा खतरनाक ते सब तों ज्यादा माड़ा हमला है। इसलिए कहना कि मेरा वीर ये गल सानू हर एक इंसान के दिमाग च पैनी जरूरी है, हर गल हर एक इंसान नू ये गल समझनी जरूरी है कि बहुत जिहड़ी अहम गल तुहाडे नाल मैं करन लग्गिआ कि आपां शुरू करदे आं गल्लबात। सो मैं दोबारा फिर कहना कि मेरा वीर सारे बंदे जिवें जिवें देखी जाओगे सांझी करी चलो गल्लबात, ते हर एक तक ये गल पहुंच जानी चाहीदी है। ये जिहड़ा हमला होया, ये हमला जे आपां कहीए कि कल्ले सिखां ते होया, कल्ले सिखां ते नहीं हमला होया, यह हमला होया राजपूतां ते भी, ते यह हमला होया मराठियां ते भी। तुसीं नहीं सुनिया होना शायद, जां माड़ा मोटा किसी ने सुनिया होना कि NCERT दीआं किताबां दे विच्चों इन्हां ने बहुत सिलेबस जिहड़ा कढ दित्ता, बहुत इतिहास कढ दित्ता। आपां कल्ली कल्ली गल दे उत्ते चर्चा करनी आ, मेरा वीर लगातार जुड़े रहो, सांझा करी चलो, क्योंकि मसला बड़ा गंभीर है, बड़ा चिंताजनक है, फिक्र वाली गल आ सानूं जिहड़ी करनी चाहीदी है कि साडे नाल की वापर रिहा, ते इहदे बारे सब नूं पता लगना चाहीदा। NCERT दीआं किताबां दे विच्चों जिहड़ी 2020 दी सिक्ख्या नीति आई है, उहदे विच्चों इन्हां ने सारा कुछ ही खत्म करता इतिहास दीआं किताबां दे विच्चों। पहली गल इन्हां ने खत्म कीती, पहला गल मैं तुहानूं दस्सणी चाहुंदा, इन्हां ने यह किया कि जिहड़ा आनंदपुर साहब का मता है, आनंदपुर साहब के मते नूं इन्हां ने बखवादी मता ऐलान के सिखां नूं बखवादी का खिताब देता, सिखां दे मत्थे दे उत्ते इह टैग मढ़ता कि सिख बखवादी ने, जां जिहड़ा बंदा भी आनंदपुर साहब के मते की गल करूगा वह बखवादी आ। हुण मैनूं दस्सो भी आनंदपुर साहब का मता की आ, आनंदपुर साहब का मता राज्यां दे वध अधिकारां दी गल करदा, आनंदपुर साहब का मता साडे पाणियां दे हक्कां दी गल करदा, साडी राजधानी दी गल करदा, साडे डैमां दे प्रबंधां दी गल करदा, साडी किसानी नूं बचाउण लई साडे मजदूरां नूं बचाउण दी गल करदा। इहदा मतलब जे असीं आनंदपुर साहब दे मते दी गल करांगे तां असीं बखवादियां ते असीं अतवादियां, इह इहनां ने इतिहास दे विच NCERT दीआं किताबां दे विच लिखता। लिखिया की आ, यही लिखिया कि जिहड़े बंदे भी उही गल आ गई कि असीं जदों राज्यां दे वध अधिकार की गल करांगे, इहदा मतलब असीं अज तों बाद जदों इहनां ने लिखता कि जिहड़ा बंदा आनंदपुर साहब दे मते की गल करूगा वह बखवादी आ, वह अतवादी आ, वह देशद्रोही आ। इह तों बाद असीं ना अपने पाणी की गल कर सकीए जिहड़ा साडा पाणी खोहिया गया, ना असीं अपने डैमां दे प्रबंध की गल कर सकीए, ना पंजाबी बोलदे इलाकिआं दी गल कर सकीए, ना असीं अपनी राजधानी की गल कर सकीए, ना असीं अपनी मां बोली की गल कर सकीए, ना अपनी किसानी की, ना अपनी मजदूरां दी। असीं किसे प्रकार की जदों इहो जी गल करांगे तां इक हिसाब ला लिओ असीं
ਪੱਖਵਾਦੀਆਂ ਇਹਨਾਂ ਨੇ ਇਤਿਹਾਸ ਦੇ ਅੰਦਰ ਇਹ ਦਰਜ ਕਰਤਾ ਕਿ ਆਨੰਦਪੁਰ ਸਾਹਿਬ ਦਾ ਮਤਾ ਪੱਖਵਾਦੀ ਹੋਣ ਦਾ ਸਬੂਤ ਦਿੰਦਾ। ਇਹ ਪੱਖਵਾਦੀ ਲੋਕ ਨੇ, ਅੱਤਵਾਦੀ ਲੋਕ ਨੇ, ਇਤਿਹਾਸ ਦੇ ਵਿੱਚ NCERT ਦੀਆਂ ਕਿਤਾਬਾਂ ਦੇ ਵਿੱਚ ਦਰਜ ਕਰਤਾ। ਹੁਣ ਅੱਗੇ ਆ ਜਾਓ, ਅੱਗੇ ਇਹਨਾਂ ਨੇ ਕੀ ਕੀਤਾ, ਜਿੰਨਾ ਮੁਗਲ ਕਾਲ, ਜਿੰਨੇ ਇੱਥੇ ਮੁਗਲ ਆਏ, ਮੁਗਲਾਂ ਨੇ ਸਮੇਂ ਸਮੇਂ ਤੇ ਇੱਥੇ ਮੁਗਲਾਂ ਦੇ ਨਾਲ ਟੱਕਰ ਲਈ, ਜਿੰਨਾ ਲੋਕਾਂ ਨੇ, ਜਿੰਨਾ ਯੋਧਿਆਂ ਨੇ, ਜਿੰਨਾ ਗੁਰੂਆਂ ਨੇ ਮੁਗਲਾਂ ਦੇ ਖਿਲਾਫ ਜੰਗਾਂ ਲੜੀਆਂ, ਯੁੱਧ ਲੜੇ, ਉਹ ਸਾਰਾ ਕੁਛ ਇਹਨਾਂ ਨੇ ਮੁਗਲ ਕਾਲ ਖਤਮ ਕਰਨ ਦੇ ਨਾਲ ਨਾਲ ਜਾਂ ਮੁਗਲ ਕਾਲ ਦੇ ਬਹਾਨੇ ਕਿ ਮੁਗਲ ਕਾਲ ਖਤਮ ਕਰ ਦਿਆਂਗੇ, ਉਹਦੇ ਨਾਲ ਸਾਰਾ ਕੁਛ ਬਾਕੀ ਵੀ ਖਤਮ ਹੋ ਜਾਣਾ। ਹੁਣ ਤੁਸੀਂ ਆਪ ਹਿਸਾਬ ਲਾਓ ਕਿ ਮੈਂ ਗੱਲ ਮਰਾਠਿਆਂ ਜਾਂ ਮੈਂ ਗੱਲ ਰਾਜਪੂਤਾਂ ਦੀ ਕਿਉਂ ਕੀਤੀ ਹੈ। ਮੰਨ ਲਓ ਮੁਗਲ ਕਾਲ ਖਤਮ ਹੋ ਜਾਂਦਾ, ਜੇ ਮੁਗਲ ਕਾਲ ਖਤਮ ਹੋ ਜਾਂਦਾ ਤਾਂ ਮੈਨੂੰ ਦੱਸੋ ਵੀ ਫਿਰ ਮਹਾਰਾਣਾ ਪ੍ਰਤਾਪ ਦੀ ਕੀ ਅਹਿਮੀਅਤ ਰਹੂਗੀ ਕਿ ਮਹਾਰਾਣਾ ਪ੍ਰਤਾਪ ਕਿਹਦੇ ਖਿਲਾਫ ਲੜਿਆ। ਜੇ ਮੁਗਲ ਕਾਲ ਖਤਮ ਹੋ ਜਾਂਦਾ ਸ਼ਿਵਾਜੀ ਦੀ ਕੀ ਅਹਿਮੀਅਤ ਰਹਿ ਜਾਂਦੀ ਹੈ ਕਿ ਸ਼ਿਵਾਜੀ ਮਰਾਠਾ ਜਿਹੜੇ ਹੋਏ ਨੇ ਉਹ ਕਿੰਨਾਂ ਦੇ ਖਿਲਾਫ ਲੜੇ ਨੇ। ਜਦੋਂ ਮੁਗਲ ਕਾਲ ਖਤਮ ਹੋ ਗਿਆ ਇਹਦਾ ਮਤਲਬ ਇਹ ਇਹਨਾਂ ਨੇ ਇਹ ਦਰਸਾਤਾ ਕਿ ਮੁਗਲ ਇੱਥੇ ਆਏ ਨਹੀਂ, ਜਦੋਂ ਕਿ ਮੁਗਲਾਂ ਨੇ ਇੱਥੇ ਘੱਟੋ ਘੱਟ 5-6 ਸਦੀਆਂ ਰਾਜ ਕੀਤਾ। ਉਹਨਾਂ ਨੇ ਕਿੰਨੇ ਅੱਛੇ ਲਾਲ ਕਿਲਾ, ਤਾਜ ਮਹਿਲ, ਫਤਿਹਪੁਰ ਸੀਕਰੀ, ਬੁਲੰਦ ਦਰਵਾਜ਼ਾ, ਜਾਂ ਜਿਹੜੀ ਆਪਣੀ ਬਣੀ ਹੋਈ ਹੈ ਦਿੱਲੀ ਦੇ ਅੰਦਰ, ਉਹ ਸਾਰੀਆਂ ਜਿੰਨੀਆਂ ਇਮਾਰਤਾਂ ਬਣਾਈਆਂ, ਫਿਰ ਉਹਨਾਂ ਬਾਰੇ ਇਹ ਕੀ ਕਹਿਣਗੇ ਕਿ ਕਿਹਨੇ ਬਣਾਈਆਂ। ਜਾਣੀ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਕੀ ਪਤਾ ਲੱਗੂਗਾ ਕਿ ਜਿੰਨੀਆਂ ਇਹ ਇੱਥੇ ਇਤਿਹਾਸਕ ਇਮਾਰਤਾਂ ਬਣੀਆਂ ਨੇ, ਜਿਨ੍ਹਾਂ ਨੂੰ ਇਹ ਬਹੁਤ ਫਖਰ ਦੇ ਨਾਲ, ਮਾਣ ਦੇ ਨਾਲ ਦੁਨੀਆਂ ਦਾ 7ਵਾਂ ਅਜੂਬਾ ਤਾਜ ਮਹਿਲ ਨੂੰ ਕਿਹਾ ਜਾਂਦਾ, ਜੋ ਸ਼ਾਹਜਹਾਂ ਦਾ ਸਾਰਾ ਚੈਪਟਰ, ਸ਼ਾਹਜਹਾਂ ਦੀ ਹਿਸਟਰੀ ਖਤਮ ਕਰਤੀ, ਤਾਂ ਤੁਸੀਂ ਆਪ ਹਿਸਾਬ ਲਓ ਵੀ ਉਹ ਕਿਹਨੇ ਬਣਾਇਆ, ਕੀ ਦੱਸਣਗੇ। ਜਾਂ ਫਿਰ ਇਹ ਤਾਜ ਮਹਿਲ ਨੂੰ ਢਾਉਣਗੇ, ਲਾਲ ਕਿਲੇ ਨੂੰ ਢਾਉਣਗੇ, ਜਾਂ ਜਿੰਨੀਆਂ ਉਹਨਾਂ ਦੀਆਂ ਪੁਰਾਤਨ ਜਿੰਨੀਆਂ ਵੀ ਇਮਾਰਤਾਂ ਬਣਾਈਆਂ ਹੋਈਆਂ ਨੇ, ਜਿਹਨਾਂ ਨੂੰ ਬੜਾ ਇਹ ਹੁੱਬ ਹੁੱਬ ਕੇ ਉੱਥੇ ਲਾਲ ਕਿਲੇ ਦੇ ਉੱਤੇ 26 ਜਨਵਰੀ ਨੂੰ, 15 ਅਗਸਤ ਨੂੰ ਬਾਹਰਲੇ ਜਦੋਂ ਕੋਈ ਇਹਨਾਂ ਦੇ ਆਉਂਦੇ ਨੇ ਬੰਦੇ ਉੱਥੇ ਮਹਿਮਾਨ, ਅਤੇ ਉਹਨਾਂ ਨੂੰ ਦੱਸਦੇ ਨੇ ਕਿ ਇਹ ਸਾਡੇ ਆਹ ਸਾਡੀਆਂ ਜਿਹੜੀਆਂ ਦੇਸ਼ ਦੀਆਂ ਧਰੋਹਰ ਨੇ, ਇਹ ਸਾਡੀਆਂ ਵਿਰਾਸਤਾਂ ਨੇ। ਹੁਣ ਤੁਸੀਂ ਆਪ ਹਿਸਾਬ ਲਾਓ, ਮੈਂ ਜਿਹਨੇ ਪਹਿਲਾਂ ਹੀ ਕਿਹਾ ਕਿ ਜੇ ਮੁਗਲ ਕਾਲ ਖਤਮ ਹੈ ਤਾਂ ਸ਼ਿਵਾਜੀ ਵੀ ਖਤਮ ਹੈ ਅਤੇ ਮਹਾਰਾਣਾ ਪ੍ਰਤਾਪ ਦੀ ਵੀ ਕੋਈ ਅਹਿਮੀਅਤ ਨਹੀਂ। ਉੱਧਰੋਂ ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਜੇ ਬਾਬਰ ਦੀ ਗੱਲ ਆਉਂਦੀ ਹੈ ਤਾਂ ਬਾਬਰ ਨੂੰ ਜਾਵਰ ਕਿਹਨੇ ਕਿਹਾ, ਗੁਰੂ ਨਾਨਕ ਦੇਵ ਜੀ ਨੇ। ਜੇ 5ਵੇਂ ਪਾਤਸ਼ਾਹ 6ਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਅਤੇ ਗੁਰੂ ਹਰਗੋਬਿੰਦ ਸਾਹਿਬ ਦੀ ਜ਼ਿਕਰ ਆਉਂਦਾ ਤਾਂ ਉੱਥੇ ਨਾਲ ਜ਼ਿਕਰ ਜਹਾਂਗੀਰ ਦਾ ਵੀ ਆਉਂਦਾ। ਜੇ ਅੱਗੇ ਜ਼ਿਕਰ 9ਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਦਾ ਆਉਂਦਾ, 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਜ਼ਿਕਰ ਆਉਂਦਾ ਤਾਂ ਉੱਥੇ ਔਰੰਗਜ਼ੇਬ ਦਾ ਜ਼ਿਕਰ ਵੀ ਆਉਂਦਾ। ਉਹਦੇ ਆਪੇ ਸਾਧ ਲਓ, ਜਦੋਂ ਸਾਰੀਆਂ ਇਹ ਜਿਹੜਾ ਮੁਗਲ ਕਾਲ ਇਤਿਹਾਸ ਦੇ ਵਿੱਚੋਂ ਖਤਮ ਕਰ ਦਿੱਤਾ ਜਾਣਾ ਤਾਂ ਫਿਰ ਮੁਗਲਾਂ ਦੇ ਨਾਲ ਬਾਬਰ ਨੂੰ ਜਾਵਰ ਕਹਿਣ ਵਾਲੇ ਗੁਰੂ ਨਾਨਕ ਦੇਵ ਦਾ ਜ਼ਿਕਰ ਕੱਚੇ ਹੋਣਾ। ਆਪੇ ਸਾਹਿਬ ਲਓ, ਸਮਝੋ ਗੱਲ ਨੂੰ, ਕਹਾਣੀ ਕੀ ਹੋ ਰਹੀ ਹੈ, ਵਾਪਰ ਕੀ ਰਿਹਾ। ਫਿਰ 5ਵੇਂ ਪਾਤਸ਼ਾਹ ਦਾ, 6ਵੇਂ ਪਾਤਸ਼ਾਹ ਦਾ ਜ਼ਿਕਰ ਕਿੱਥੇ ਹੋਣਾ। 5ਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ, 6ਵੇਂ ਪਾਤਸ਼ਾਹ ਨੇ ਜਿੰਨੀਆਂ ਜੰਗਾਂ ਲੜੀਆਂ ਮੁਗਲਾਂ ਦੇ ਖਿਲਾਫ਼, ਉਹਦਾ ਜ਼ਿਕਰ ਕਿੱਥੇ ਹੋਣਾ। ਔਰੰਗਜ਼ੇਬ ਵਰਗਿਆਂ ਦਾ ਜ਼ਿਕਰ ਕਿੱਥੇ ਹੋਣਾ। ਫਿਰ ਦਿੱਲੀ ਦੇ ਚਾਂਦਨੀ ਚੌਂਕ ਦਾ ਜ਼ਿਕਰ ਕਿੱਥੇ ਹੋਣਾ। ਫਿਰ ਗੁਰੂ ਗੋਬਿੰਦ ਸਿੰਘ ਦੀਆਂ ਜੰਗਾਂ, ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਦਾ ਜ਼ਿਕਰ, ਬਾਬਾ ਬੰਦਾ ਸਿੰਘ ਬਹਾਦਰ ਦੇ ਖੜਕਾਏ ਖੰਡੇ ਦਾ ਜ਼ਿਕਰ, ਬੋਤਾ ਸਿੰਘ ਅਤੇ ਗਰਜਾ ਸਿੰਘ ਦਾ ਜ਼ਿਕਰ, ਭਾਈ ਤਾਰੂ ਸਿੰਘ, ਭਾਈ ਮਣੀ ਸਿੰਘ, ਉਹਨਾਂ ਦਾ ਜ਼ਿਕਰ ਕਿੱਥੇ ਹੋਣਾ। ਜੇ ਮੱਸਾ ਰੰਗੜ ਤਾਂ ਸੁੱਖਾ ਸਿੰਘ, ਮਹਿਤਾਬ ਸਿੰਘ, ਮੀਰ ਮੰਨੂ ਜੇ ਖਤਮ ਹੈ ਇਤਿਹਾਸ ਦੇ ਵਿੱਚੋਂ, ਜਿਹਦੇ ਬਾਰੇ ਕਹਾਵਤ ਹੈ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਦੂਨ ਸਿਵਾਏ ਹੋਏ, ਤਾਂ ਤੁਸੀਂ ਆਪ ਹਿਸਾਬ ਲਾਓ ਕਿ ਇਹ ਇਸ ਤਰੀਕੇ ਦੇ ਨਾਲ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਕਿਵੇਂ ਦੱਸਾਂਗੇ। ਸਕੂਲਾਂ ਦੇ ਵਿੱਚ NCERT ਦੀਆਂ ਕਿਤਾਬਾਂ ਦੇ ਅੰਦਰ ਇਹ ਗੱਲਾਂ ਉਹ ਖਤਮ ਹੀ ਕਰ ਦਿੱਤੀਆਂ ਗਈਆਂ। ਸਾਰਾ ਕਾਲ 5-6 ਸਦੀਆਂ ਦਾ ਜਿਹੜਾ ਕਾਲ ਆ, 5-6 ਸੌ ਸਾਲ ਦੀਆਂ ਜਿਹੜੀਆਂ ਗੱਲਾਂ ਨੇ, ਜਿਹੜਾ 500-6 ਸਾਲ ਦੇ ਵਿੱਚ ਜੋ ਇਤਿਹਾਸ ਰਚਿਆ ਗਿਆ, ਜੋ ਜੰਗਾਂ ਯੁੱਧ ਹੋਏ, ਉਹ ਸਾਰਾ ਖਤਮ ਕਰ ਦਿੱਤਾ ਗਿਆ, ਉਹ ਮਿਟਾ ਦਿੱਤਾ ਗਿਆ ਕਿਤਾਬਾਂ ਦੇ ਵਿੱਚੋਂ, ਹਟਾ ਦਿੱਤਾ ਗਿਆ। ਤਾਂ ਤੁਸੀਂ ਆਪ ਹਿਸਾਬ ਲਾਓ ਕਿ ਤੁਹਾਡੇ ਆਉਣ ਵਾਲੇ ਜਵਾਕਾਂ ਨੂੰ ਕਿਵੇਂ ਪਤਾ ਲੱਗੂਗਾ। ਹੁਣ ਮੈਂ ਦੇਖ ਰਿਹਾ ਜਿਵੇਂ ਕੋਈ
ਚੰਗੀ ਗੱਲ ਕੋਈ ਉਸ ਤਰ੍ਹਾਂ ਦੀ ਵਿਪੜਘਾਟ ਵਾਲੀ ਗੱਲ ਕਰਨੀ ਹੁੰਦੀ ਤਾਂ ਲੋਕਾਂ ਨੇ ਠਾ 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 ਸਾਂਝਾ ਕਰੀ ਜਾਣਾ ਸੀ, ਠਾ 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 ਲੋਕਾਂ ਨੇ ਜੁੜੀ ਜਾਣਾ ਸੀ। ਚੰਗੀ ਗੱਲ ਜਿਹੜਾ ਸਾਨੂੰ ਖਤਮ ਕਰ ਰਹੇ ਆ ਉਹਦੇ ਬਾਰੇ ਮੈਂ ਗੱਲ ਕਰਨ ਬੈਠਾ ਤਾਂ ਇਹਦੇ ਬਾਰੇ ਪਤਾ ਨਹੀਂ ਲੋਕਾਂ ਨੇ ਕਿੰਨਾ ਕਿਹਨੂੰ ਸੁਣਨਾ ਤੇ ਕਿੰਨਾ ਕਿਹਨੂੰ ਮੰਨਣਾ, ਕਿੰਨਾ ਕਿਤੇ ਅਮਲ ਕਰਨਾ। ਹੁਣ ਆ ਜਿਹੜੇ ਆਪਣੇ ਆਪ ਨੂੰ ਅਖੌਤੀ ਸਿੱਖ ਕਹਾਉਂਦੇ ਆ, ਬਥੇਰਾ ਰੌਲਾ ਪਾਇਆ ਅੰਮ੍ਰਿਤਪਾਲ ਬਾਰੇ, ਅੰਮ੍ਰਿਤਪਾਲ ਆ ਹੋਏ, ਅੰਮ੍ਰਿਤਪਾਲ ਵਾਹ ਹੋਏ, ਹੁਣ ਇਹਦੇ ਬਾਰੇ ਬੋਲਣਗੇ? ਇਹਨਾਂ ਦਾ ਇੱਕ ਜਿਹੜਾ ਆਰਐਸਐਸ ਦਾ ਬੀਜੇਪੀ ਨੇ ਲਾਇਆ ਹੋਇਆ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਆ ਇਕਬਾਲ ਸਿੰਘ ਲਾਲਪੁਰਾ ਬੋਲੂਗਾ? ਜਾਂ ਹੋਰ ਜਿਹੜੇ ਆਪਣੇ ਆਪ ਨੂੰ ਅੱਜ ਪੱਗਾਂ ਸਿਰ ਫਸਾਈ ਬੈਠੇ ਆ, ਆਪਣੇ ਆਪ ਨੂੰ ਬੜੇ ਵੱਡੇ ਬੁੱਧੀਜੀਵੀ ਖਵਾਉਂਦੇ ਆ, ਬੋਲਣਗੇ, ਵਿਰੋਧ ਕਰਨਗੇ? ਜਾਂ ਸ਼੍ਰੋਮਣੀ ਕਮੇਟੀ ਜਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜਾਂ ਕੋਈ ਹੋਰ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਅਸੀਂ ਬਹੁਤ ਸਿਆਣੇ ਹਾਂ, ਅਸੀਂ ਹਰ ਗੱਲ ਤੇ ਪ੍ਰਤੀਕਿਰਿਆ ਦਿੰਦੇ ਹਾਂ, ਅਸੀਂ ਹਰ ਗੱਲ ਬਾਰੇ ਜਾਣਦੇ ਹਾਂ, ਸਾਨੂੰ ਪਤਾ, ਸਾਨੂੰ ਪੁੱਛੋ, ਕੋਈ ਬੋਲੂ ਇਹਦੇ ਬਾਰੇ? ਇਸ ਕਰਕੇ ਕਿਸੇ ਨੇ ਬਾਈ ਬੋਲਣਾ ਨਹੀਂ। ਮੈਂ ਤੁਹਾਨੂੰ ਅਪੀਲ ਕਰਦਾ ਕਿਉਂਕਿ ਮੇਰੇ ਕੋਲ ਸਾਰਾ ਜਿਹੜਾ ਰਿਕਾਰਡ ਹੈ, ਤੁਸੀਂ ਦੇਖੋ ਇਹਨਾਂ ਨੇ ਨਵੀਂ ਸਿੱਖਿਆ ਨੀਤੀ ਦੇ ਵਿੱਚ ਸਾਰਾ ਕੁਝ ਹੀ ਖਤਮ ਕਰਤਾ। ਜਿਵੇਂ ਇੱਥੇ ਭਾਰਤ ਦੇ ਅੰਦਰ ਅਨੇਕਤਾ ਚ ਏਕਤਾ ਦੀ ਗੱਲ ਹੁੰਦੀ ਹੈ, ਇਹ ਕਿਹਾ ਗਿਆ ਕਿ ਭਾਰਤ ਵੱਖ ਵੱਖ ਸੱਭਿਅਤਾਵਾਂ, ਵੱਖ ਵੱਖ ਬੋਲੀਆਂ, ਵੱਖ ਵੱਖ ਧਰਮਾਂ ਦੇ ਲੋਕਾਂ ਦਾ ਦੇਸ਼ ਹੈ, ਜੇ ਇੱਕ ਸਮੂਹ ਹੈ, ਉਹ ਵੀ ਸਭ ਕੁਝ ਖਤਮ ਕਰਤਾ। ਜਾਣੀ ਕੁੱਲ ਚੀਜ਼ ਇਹਨਾਂ ਨੇ ਇਹਦੇ ਵਿੱਚੋਂ ਕੱਢ ਦਿੱਤੀ ਆ। ਇਸ ਲਈ ਹੁਣ ਭਰਾਵੋ ਫਰਜ਼ ਸਾਡਾ ਬਣਦਾ ਕਿ ਅਸੀਂ ਇਹਦੇ ਬਾਰੇ ਕੀ ਸਾਡੀ ਪ੍ਰਤੀਕਿਰਿਆ, 47 ਤੋਂ ਬਾਅਦ, 47 ਤੋਂ ਬਾਅਦ ਦੀਆਂ ਸੁਣ ਲਓ, 47 ਤੋਂ ਬਾਅਦ ਜਿੰਨੀਆਂ ਲਹਿਰਾਂ ਉੱਠੀਆਂ, ਚਾਹੇ ਉਹ ਪੰਜਾਬੀ ਸੂਬੇ ਦੀ ਲਹਿਰ ਹੋਵੇ, ਪੰਜਾਬੀ ਸੂਬਾ ਲੈਣ ਲਈ ਬਹੁਤ ਵੱਡੀ ਲੜਾਈ ਲੜੀ ਗਈ, ਜੇਲ੍ਹਾਂ ਭਰੀਆਂ ਗਈਆਂ, ਕੁਰਬਾਨੀਆਂ ਕੀਤੀਆਂ ਗਈਆਂ, ਮੋਰਚੇ ਲੱਗੇ, ਉਹ ਖਤਮ ਕਰ ਦਿੱਤੀ ਗਈ। ਉਸ ਤੋਂ ਬਾਅਦ 75 ਦੀ ਐਮਰਜੈਂਸੀ ਦਾ ਜ਼ਿਕਰ, ਐਮਰਜੈਂਸੀ ਇੰਦਰਾ ਗਾਂਧੀ ਨੇ ਲਾਈ, ਉਹਦੇ ਵਿੱਚ ਕਿੰਨੀਆਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਕਿੰਨੀਆਂ ਜੇਲ੍ਹਾਂ ਭਰੀਆਂ, ਉਹ ਸਭ ਖਤਮ ਕਰ ਦਿੱਤਾ ਗਿਆ। ਇੱਕ ਟੈਕਸ ਲਾਇਆ ਗਿਆ ਸੀਗਾ, ਖੁਸ਼ ਹੈਸੀਅਤ ਟੈਕਸ ਨੂੰ ਕਿਹਾ ਜਾਂਦਾ ਸੀਗਾ, ਉਹਦੇ ਖਿਲਾਫ਼ ਬਹੁਤ ਵੱਡੀ ਲਹਿਰ ਚੱਲੀ ਸੀ, ਲੋਕਾਂ ਨੇ ਲੜਾਈ ਲੜੀ ਸੀ, ਉਹ ਖਤਮ ਕਰ ਦਿੱਤੀ ਗਈ। ਆਰਐਸਐਸ ਬੈਨ ਕਰਤੀ ਸੀਗੀ ਜਵਾਹਰ ਲਾਲ ਨਹਿਰੂ ਨੇ, ਆਰਐਸਐਸ ਨੂੰ ਕਿਉਂ ਬੈਨ ਕੀਤਾ ਗਿਆ, ਕਿਉਂ ਪਾਬੰਦੀ ਲਾਈ ਗਈ ਨਹਿਰੂ ਵੱਲੋਂ, ਉਹਦੇ ਕੀ ਕਾਰਨ ਸੀ, ਉਹ ਸਭ ਕੁਝ ਖਤਮ ਕਰ ਦਿੱਤਾ ਗਿਆ। ਜਾਣੀ ਇਹਨਾਂ ਨੇ ਕੁੱਲ ਉਹ ਚੀਜ਼, ਬੜਾ ਕੁਛ ਮੈਂ ਮੇਰੇ ਕੋਲ ਪਿਆ ਜਿਹੜਾ ਇਹਨਾਂ ਨੇ ਕੱਢਿਆ, ਉਹ ਰਾਤ ਦੇ ਦੰਗਿਆਂ ਬਾਰੇ ਜ਼ਿਕਰ ਸੀ, ਉਹ ਸਭ ਖਤਮ ਕਰ ਦਿੱਤਾ ਗਿਆ, ਕੱਢ ਦਿੱਤਾ ਗਿਆ। ਜਾਣੀ ਐਡੀਆਂ ਵੱਡੀਆਂ ਕੁਰਬਾਨੀਆਂ ਸਿੱਖ ਕੌਮ ਦੀਆਂ, ਮਹਿਤਾਬ ਸਿੰਘ ਵਰਗਿਆਂ ਦੀਆਂ ਗੱਲਾਂ, ਸੁੱਖਾ ਸਿੰਘ ਵਰਗਿਆਂ ਦੀਆਂ ਗੱਲਾਂ, ਰਾਏ ਸਿੰਘ ਦੀ ਧੌਣ ਵੱਢ ਕੇ, ਕਹਿੰਦੇ ਰਾਏ ਸਿੰਘ ਦੀ ਧੌਣ ਵੱਢ ਕੇ ਤੇ ਜੰਗਲਾਂ ਸਿੱਟ ਗਏ ਸੀ, ਤੇ ਰਾਏ ਸਿੰਘ ਦੀ ਧੌਣ ਨੂੰ ਕਿਸੇ ਮੋਚੀ ਨੇ ਸਿਉਂਤਾ ਸੀ, 1.5 ਸਾਲ ਦਾ ਬੱਚਾ, ਤੁਸੀਂ ਇਹ ਦੇਖੋ ਜਿਹਦੀ ਉਸ ਸਮੇਂ ਧੌਣ ਵੱਢ ਕੇ ਸਿੱਟ ਗਏ ਹੋਣ ਤੇ ਉਹਨੂੰ ਮੋਚੀ ਨੇ ਸਿਉਂਤਾ ਹੋਵੇ ਧੌਣ ਨੂੰ, ਕਿੱਡਾ ਵੱਡਾ ਇਤਿਹਾਸ ਆ ਸਾਡਾ, ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ, ਸਭ ਇਹਨਾਂ ਨੇ ਕਿਤਾਬਾਂ ਦੇ ਵਿੱਚੋਂ ਖਤਮ ਕਰ ਦਿੱਤਾ ਗਿਆ। ਸੋ ਲੋਕੋ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਦੇਖੋ ਇਹਨਾਂ ਨੇ ਤਰੀਕਾ ਬਦਲ ਲਿਆ। ਤਰੀਕਾ ਕੀ ਬਦਲ ਲਿਆ? ਇਤਿਹਾਸ ਖਤਮ ਕਰੋ, ਆ ਖਤਮ ਹੋ ਰਿਹਾ ਸਾਰਾ ਕੁਛ, ਆ ਸਾਰਾ ਕੁਛ ਖਤਮ ਕੀਤਾ ਜਾ ਰਿਹਾ। ਤੁਹਾਡਾ ਇਕੱਲਾ ਇਕੱਲਾ ਯੋਧਾ, ਤੁਹਾਡਾ ਸ਼ਹੀਦ, ਤੁਹਾਡਾ ਰਹਿਬਰ, ਤੁਹਾਡਾ ਗੁਰੂ, ਜਿਹਨਾਂ ਦਾ ਤੁਸੀਂ ਮਾਣ ਕਰਦੇ ਹੋ, ਉਹ ਸਾਰਿਆਂ ਨੂੰ ਇੱਕ ਦਿਨ ਇਤਿਹਾਸ ਦੇ ਵਿੱਚ ਦਿਨ ਖਤਮ ਕਰਤਾ। ਹੁਣ ਦੱਸੋ, ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀਆਂ ਕੌਮਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ ਇਤਿਹਾਸ ਤੋਂ ਪ੍ਰੇਰਣਾ ਲੈਣੀ ਹੁੰਦੀ ਹੈ, ਸਿੱਖਿਆ ਲੈਣੀ ਹੁੰਦੀ ਹੈ। ਉਹ ਤੋਂ ਪ੍ਰੇਰਣਾ ਲੈ ਕੇ ਹੀ ਕੋਈ ਕੌਮ ਅੱਗੇ ਵੱਧਦੀ ਹੈ। ਕੁਝ ਹੌਂਸਲੇ ਦਾ ਜਜ਼ਬਾ ਪੈਦਾ ਹੁੰਦਾ, ਲੜਨ ਦਾ ਜਜ਼ਬਾ ਪੈਦਾ ਹੁੰਦਾ, ਸੰਘਰਸ਼ ਕਰਨ ਦਾ ਮਾਦਾ ਪੈਦਾ ਹੁੰਦਾ। ਉਹ ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਗੁਰੂ ਗੋਬਿੰਦ ਸਿੰਘ ਨੇ ਕਿੰਨੀਆਂ ਜੰਗਾਂ ਲੜੀਆਂ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਕਿਵੇਂ ਹੋਈ, ਛੇਵੇਂ ਪਾਤਸ਼ਾਹੀ ਨੇ ਕਿੰਨੀਆਂ ਜੰਗਾਂ ਲੜੀਆਂ, ਸਾਹਿਬਜ਼ਾਦਿਆਂ ਦੀ ਸ਼ਹੀਦੀ ਕਿਉਂ ਹੋਈ, ਬਾਬਾ ਬੰਦਾ ਸਿੰਘ ਬਹਾਦਰ ਨੇ ਖੰਡਾ ਕਿਉਂ ਖੜਕਾਇਆ, ਸ਼ੇਰੇ ਪੰਜਾਬ ਦਾ ਰਾਜ ਕਿਹੋ ਜਿਹਾ ਸੀ, ਕੈ ਸਾਲ ਰਾਜ ਰਿਹਾ, ਕਿਵੇਂ ਆਇਆ, ਕਿਵੇਂ ਗਿਆ, ਇਹ ਸਾਰਾ ਕੁਛ ਖਤਮ ਹੈ। ਜਿੰਨੇ ਸਾਡੇ ਜਵਾਕ ਪੜ੍ਹਦੇ ਨੇ ਸਕੂਲਾਂ ਦੇ ਵਿੱਚ, ਕਿਤਾਬਾਂ CBSE ਬੋਰਡ ਦੇ ਵਿੱਚ ਲੱਗਦੀਆਂ ਨੇ, NCERT ਦੀਆਂ ਕਿਤਾਬਾਂ, ਉਹਨਾਂ ਦੇ ਵਿੱਚ ਸਾਰਾ ਕੁਛ ਖਤਮ ਆ, ਤੇ ਆਪਾਂ ਚੁੱਪ ਕਰਕੇ ਘਰਾਂ 'ਚ ਬੈਠੇ ਹਾਂ,
ਆਪਾਂ ਕਦੇ ਜਵਾਕ ਦੀ ਕਿਤਾਬ ਨਹੀਂ ਖੋਲ੍ਹ ਕੇ ਦੇਖੀ ਕਿ ਸਾਡੇ ਜਵਾਕ ਨੂੰ ਕਿਹੜਾ ਇਤਿਹਾਸ ਪੜ੍ਹਾਇਆ ਜਾ ਰਿਹਾ। ਇਹ ਸਾਵਰਕਰ ਵਰਗਿਆਂ ਨੂੰ ਇੱਥੇ ਬਹੁਤ ਮਹਾਨ ਬਣਾ ਕੇ ਪੇਸ਼ ਕਰ ਰਹੇ ਨੇ। ਨੱਥੂ ਰਾਮ ਗੌਂਡਸੇ ਵਰਗਿਆਂ ਨੂੰ ਬਹੁਤ ਵੱਡੇ ਜਿਹੜੇ ਸ਼ਹੀਦ ਨੂੰ ਬਣਾ ਰਹੇ ਨੇ, ਉਹਨਾਂ ਨੂੰ ਬਹੁਤ ਵੱਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਸਾਵਰਕਰ ਉਹ ਬੰਦਾ ਜਿਹਨੇ ਅੰਗਰੇਜ਼ਾਂ ਤੋਂ 17 ਵਾਰੀ ਮਾਫ਼ੀ ਮੰਗੀ, ਚਿੱਠੀਆਂ ਲਿਖ ਲਿਖ ਕੇ ਮੈਂ ਬਗਾਵਤ ਨਹੀਂ ਕਰਦਾ, ਮੈਨੂੰ ਇੱਕ ਵਾਰੀ ਬਾਹਰ ਕੱਢ ਲਓ, ਉਹਨੂੰ ਇਹ ਬਹੁਤ ਵੱਡਾ ਹੀਰੋ ਬਣਾ ਕੇ ਪੇਸ਼ ਕਰਨ ਜਾ ਰਹੇ ਨੇ, ਜਾਣੇ ਇਤਿਹਾਸ ਨੂੰ ਬਦਲਿਆ ਜਾ ਰਿਹਾ। ਪਰ ਆਪਾਂ ਕੋਈ ਪਰਵਾਹ ਨਹੀਂ ਕਰ ਰਹੇ, ਆਪਾਂ ਨੂੰ ਲੈਣਾ ਦੇਣਾ ਕੱਖ ਨਹੀਂ ਹੁੰਦਾ ਇਹਨਾਂ ਗੱਲਾਂ ਦੇ ਨਾਲ। ਆਪਾਂ ਨੂੰ ਤਾਂ ਇਹ ਹੁੰਦਾ ਵੀ ਸਾਡਾ ਜਵਾਕ ਅੰਗਰੇਜ਼ੀ ਦੇ ਚਾਰ ਅੱਖਰ ਪੜ੍ਹ ਰਿਹਾ, ਬਸ ਪੜ੍ਹ ਰਿਹਾ, ਉਹ ਕਿਹੜੇ ਇਤਿਹਾਸ ਨਾਲ ਜੁੜ ਰਿਹਾ, ਬੋਲੀ ਨਾਲ ਜੁੜ ਰਿਹਾ, ਨਹੀਂ ਜੁੜ ਰਿਹਾ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਆਪਾਂ ਬਹੁਤ ਵੱਡੀ ਖਤਾ ਖਾ ਰਹੇ ਹਾਂ, ਬਹੁਤ ਵੱਡਾ ਨੁਕਸਾਨ ਖਾ ਰਹੇ ਹਾਂ, ਬਹੁਤ ਵੱਡੀ ਗਲਤੀ ਕਰ ਰਹੇ ਹਾਂ, ਜਿਹਦਾ ਖਮਿਆਜ਼ਾ ਸਾਨੂੰ ਬਹੁਤ ਵੱਡਾ ਨੁਕਸਾਨ ਕਰਾ ਕੇ ਭਰਨਾ ਪੈਣਾ। ਇਹ ਖੱਪਾ ਭਰਿਆ ਨਹੀਂ ਜਾਣਾ, ਇਹ ਖਮਿਆਜ਼ਾ ਜਿਹੜਾ ਅਸੀਂ ਆਉਣ ਵਾਲੇ ਸਮੇਂ ਸਹੀ ਭੁਗਤਾਂਗੇ, ਸਾਨੂੰ ਭਰਨਾ ਪੈਣਾ। ਇਸ ਕਰਕੇ ਮੈਂ ਤੁਹਾਨੂੰ ਮੇਰਾ ਵੀਰ ਬੇਨਤੀ ਕਰਦਾ ਅਤੇ ਮੈਂ ਅਖੌਤੀਆਂ ਨੂੰ ਬੇਨਤੀ ਕਰਦਾ ਕਿ ਬੜਾ ਜ਼ੋਰ ਲਾਇਆ ਕਿਲ ਕਿਲ ਕੇ ਕਿ ਐਂ ਹੋ ਗਿਆ, ਅੰਮ੍ਰਿਤਪਾਲ ਐਂ ਕਰ ਗਿਆ, ਅੰਮ੍ਰਿਤਪਾਲ ਉਹ ਕਰ ਗਿਆ, ਅੰਮ੍ਰਿਤਪਾਲ ਨੇ ਚਾਰ ਬੰਦਿਆਂ ਨੂੰ ਨਸ਼ਾ ਛੁਡਾਇਆ ਹੋਣਾ, ਕਿਸੇ ਨੂੰ ਗੁਰਬਾਣੀ ਦੇ ਲੜ ਲਾਇਆ ਹੋਣਾ, ਅੰਮ੍ਰਿਤ ਛਕਾਇਆ ਹੋਣਾ। ਪਰ ਤੁਸੀਂ ਕੀ ਬੋਲੋਗੇ ਇਸ ਮਸਲੇ ਤੇ? ਐਡਾ ਵੱਡਾ ਆ ਕੇ ਅਗਲਿਆਂ ਨੇ ਹਮਲਾ ਕਰਤਾ, ਹੈਰਾਨੀ ਦੀ ਗੱਲ ਹੈ। ਦੱਖਣ ਵਾਲੇ ਬੋਲ ਰਹੇ ਨੇ, ਬੰਗਾਲੀ ਬੋਲ ਰਹੇ ਨੇ, ਵੱਖ ਵੱਖ ਦੇਸ਼ ਦੇ ਸੂਬਿਆਂ ਦੇ ਵਿੱਚੋਂ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ, ਲੋਕਾਂ ਨੇ ਜ਼ਬਰਦਸਤ ਵਿਰੋਧ ਕੀਤਾ ਇਹਦਾ। ਵੱਡੇ ਵੱਡੇ ਕਲਾਕਾਰਾਂ ਨੇ, ਵੱਡੇ ਵੱਡੇ ਭਾਰਤ ਦੇ ਬੁੱਧੀਜੀਵੀਆਂ ਨੇ ਇਹਦੇ ਖਿਲਾਫ ਲਿਖਿਆ ਕਿ ਇਹ ਅਸੀਂ ਨਹੀਂ ਹੋਣ ਦੇਵਾਂਗੇ। ਪਰ ਪੰਜਾਬ ਦੇ ਵਿੱਚ ਕਿਸੇ ਕੰਮ ਤੇ ਜਿਉਂ ਨਹੀਂ ਸਰਕੀ, ਸਭ ਚੁੱਪ ਕਰੇ ਬੈਠੇ ਆ। ਆ ਜਿਹੜੇ ਬੀਜੇਪੀ ਦੇ ਨਾਲ ਤੁਰੇ ਫਿਰਦੇ ਸਿੱਖ ਆ, ਜਿਨ੍ਹਾਂ ਨੂੰ ਇਹ ਲੱਗਦਾ ਕਿ ਮੋਦੀ ਨੇ ਪੱਗ ਬੰਨ ਕੇ ਗੁਰਦੁਆਰੇ ਆ ਗਿਆ, ਅਮਿਤ ਸ਼ਾਹ ਪੱਗ ਬੰਨ ਕੇ ਗੁਰਦੁਆਰੇ ਆ ਗਿਆ, ਖੁਸ਼ ਹੋ ਜਾਂਦੇ ਹੁੰਦੇ ਆ ਕਿ ਆਹ ਦੇਖੋ ਜੀ ਆਹ ਤਾਂ ਕਮਾਲ ਕਰਤੀ, ਮੋਦੀ ਦਾ ਸਿੱਖਾਂ ਦਾ ਬਹੁਤ ਵੱਡਾ ਹਿਤੈਸ਼ੀ ਹੈ, ਅਮਿਤ ਸ਼ਾਹ ਦਾ ਸਿੱਖਾਂ ਦੇ ਬਾਰੇ ਬਹੁਤ ਸੋਚਦਾ ਹੈ, ਉਹ ਇੰਨੇ 'ਚ ਖੁਸ਼ ਹੁੰਦੇ ਆ। ਆ ਪਿੱਛੇ ਜੇ ਕੱਲ੍ਹ ਪਰਸੋਂ ਚੌਥੇ ਦੀ ਗੱਲ ਹੈ, ਰਾਮਨੌਮੀ ਵਾਲੇ ਦਿਨ ਦੀ ਗੱਲ ਆ, ਉਸ ਦਿਨ ਗੁਰਦੁਆਰੇ ਦੇ ਸਾਹਮਣੇ ਸ਼ਾਇਦ ਦਿੱਲੀ ਦੀ ਉਹ ਵੀਡੀਓ ਮੈਂ ਦੇਖ ਰਿਹਾ ਸੀਗਾ, ਤਾਂ ਉਹ ਬੋਲ ਰਿਹਾ ਬੰਦਾ ਪਤਾ ਨਹੀਂ ਖੜਾ ਕੈਂਟਰ ਜੇ ਤੇ, ਸਿੱਖਾਂ ਦੀ ਗੱਲ ਕਰ ਰਿਹਾ ਵੀ ਜੇ ਸਿੱਖ ਨਾ ਹੁੰਦੇ ਤਾਂ ਹਿੰਦੂਆਂ ਨੇ ਇੱਥੇ ਨਹੀਂ ਹੋਣਾ ਸੀਗਾ। ਉਹ ਲੋਕ ਸਾਡੇ ਥੱਲੇ ਬੋਲੇ ਬੋਲੇ, ਦੇਖਿਆ ਆਪਣੇ ਬੰਦੇ ਐਵੇਂ ਰੌਲਾ ਪਾਉਂਦੇ ਆ, ਇਹਦਾ ਆਪਣੇ ਬਾਰੇ ਇੰਨਾ ਸੋਚਦੇ ਆ, ਉਹ ਤੁਹਾਡੇ ਬਾਰੇ ਉੱਤੋਂ ਕੁਛ ਹੋਰ ਬੋਲਦੇ, ਥੱਲੋਂ ਥੋੜੀਆਂ ਜੜਾਂ ਨੂੰ ਦਾਤੀ ਪਾਈ ਹੋਈ ਹੈ, ਜੜਾਂ ਵੱਢੀ ਤੁਰ ਜਾਂਦੇ ਆ, ਵਾਢੀ ਰਹੇ ਨੇ, ਤੁਹਾਡਾ ਇਤਿਹਾਸ ਸਾਰਾ ਖਤਮ ਕਰੀ ਜਾਂਦੇ, ਸਾਰਾ ਇਤਿਹਾਸ ਖਤਮ ਕਰੀ ਜਾਂਦੇ ਆ। ਤੁਹਾਡੀਆਂ ਨਿਸ਼ਾਨੀਆਂ, ਜਿੰਨੀਆਂ ਵਿਰਾਸਤਾਂ ਨੇ, ਜਿੰਨੀਆਂ ਸਾਡੀਆਂ ਧਰੋਹਰ ਨੇ, ਜਿਨ੍ਹਾਂ ਤੋਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਾਂ ਦੁਨੀਆਂ ਦੇ ਇਤਿਹਾਸਕਾਰਾਂ ਨੇ ਤੁਹਾਡਾ ਕੁਛ ਦੇਖ ਕੇ ਲਿਖਣਾ, ਉਹ ਸਾਰੀਆਂ ਖਤਮ ਕਰੀ ਜਾਂਦੇ ਆ। ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਜਿਹੜੇ ਆਪਣੇ ਆਪ ਨੂੰ ਇੱਥੇ ਪੰਥ ਆਗੂ ਖਵਾਉਂਦੇ ਆ, ਸਿੱਖਾਂ ਦੇ, ਸਿੱਖੀ ਦਾ ਠੇਕੇ ਦਾ ਠੇਕਾ ਲਈ ਬੈਠੇ, ਸਿੱਖੀ ਦਾ ਕੋਈ ਬੋਲਿਆ ਜਾਂ ਬੋਲੂ ਜਾਂ ਵਿਰੋਧ ਕਰੂ ਜਾਂ ਕੋਈ ਆਊ ਸੜਕਾਂ ਦੇ ਇਸ ਮਸਲੇ ਨੂੰ ਲੈ ਕੇ, ਜਾਂ ਇਹਦੇ ਬਾਰੇ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲੂਗਾ, ਜਿਵੇਂ ਦੂਜੇ ਸਟਾਲਿਨ ਵਰਗੇ ਬੋਲ ਰਹੇ ਨੇ, ਹੋਰ ਕਈ ਸੂਬਿਆਂ ਦੇ ਮੁੱਖ ਮੰਤਰੀ ਬੋਲੇ ਆ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ, ਤੁਸੀਂ ਇਹ ਮੁਗਲ ਕਾਲ ਨੂੰ ਨਹੀਂ ਖਤਮ ਕਰ ਰਹੇ, ਤੁਸੀਂ ਸਾਡੇ ਯੋਧਿਆਂ ਨੂੰ ਖਤਮ ਕਰ ਰਹੇ ਹਾਂ। ਇਹਦਾ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਨਾ ਕਿ ਜੇ ਤੁਸੀਂ ਮੁਗਲ ਕਾਲ ਖਤਮ ਕਰਤਾ ਤਾਂ ਇਹਦਾ ਆਪ ਹੀ ਖਤਮ ਹੋ ਗਏ, ਤੇ ਅਸੀਂ ਕਿਵੇਂ ਜਦੋਂ ਮੁਗਲ ਹੀ ਨਹੀਂ ਇੱਥੇ ਹੋਣੇ ਤਾਂ ਅਸੀਂ ਕੀ ਕਹਾਂਗੇ? ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਜਾਬਰ ਕਿਹਨੂੰ ਕਿਹਾ? ਗੁਰੂ ਗੋਬਿੰਦ ਸਿੰਘ ਲੜਾਈ ਕਿਹਦੇ ਖਿਲਾਫ ਲੜੀ? ਅਹਿਮੀਅਤ ਕੀ ਹੁੰਦੀ ਹੈ? ਛਾਂ ਦੀ ਅਹਿਮੀਅਤ ਤਾਂ ਹੀ ਹੈ ਜੇ ਧੁੱਪ ਹੈ, ਦਿਨ ਦੀ ਅਹਿਮੀਅਤ ਤਾਂ ਹੈ ਜੇ ਰਾਤ ਹੈ, ਸੂਰਜ ਦੀ, ਚੰਨ ਦੀ ਅਹਿਮੀਅਤ ਤਾਂ ਹੈ ਜੇ ਹਨੇਰਾ ਹੈ। ਸੋ ਜੇ ਇਹ ਲੜਾਈਆਂ ਲੜੀਆਂ ਗਈਆਂ, ਜੰਗਾਂ ਲੜੀਆਂ ਗਈਆਂ, ਤਾਂ ਜਦੋਂ ਉਹੀ ਤੁਸੀਂ ਕਿਤਾਬਾਂ ਚੋਂ ਖਤਮ ਕਰਤਾ ਤਾਂ ਫਿਰ ਅਸੀਂ ਆਉਣ ਵਾਲੇ ਸਾਡੇ ਤਾਂ ਸਵਾਲ ਕਰਨਗੇ ਜਵਾਕ ਕਿ ਤੁਸੀਂ ਅੱਜ ਗੱਲ ਕਰਦੇ ਆ, ਇਹ ਮਰਾਠਿਆਂ ਨੂੰ ਸਵਾਲ ਹੋਣੇ ਆ ਕਿ ਸਿਵਾਜੀ ਦੀ ਗੱਲ ਕਰਦੇ ਹੋ, ਰਾਜਪੂਤਾਂ ਨੂੰ ਸਵਾਲ ਹੋਣੇ ਆ ਕਿ ਮਹਾਰਾਣਾ ਪ੍ਰਤਾਪ ਦੀ ਗੱਲ ਕਰਦੇ ਹੋ, ਕਿੱਥੇ ਹੋਇਆ ਮਹਾਰਾਣਾ ਪ੍ਰਤਾਪ, ਦੱਸੋ ਕਿਹਨਾਂ ਲੜਿਆ? ਉਹ ਕੀ ਕਹਿਣਗੇ? ਉਹ ਕਹਿਣਗੇ ਮੁਗਲਾਂ ਨੇ ਲੜਿਆ, ਫਲਾਣਿਆਂ ਨੇ ਲੜਿਆ, ਫਲਾਣਿਆਂ ਨੇ ਲੜਿਆ, ਉਹ ਕਹਿੰਦੇ ਦੱਸੋ ਮੁਗਲ ਤਾਂ ਕਦੇ ਆਏ ਨਹੀਂ ਇੱਥੇ, ਅਸੀਂ ਸਾਡੇ ਨਾਲ ਹੋਣਾ। ਆਪਾਂ ਕਹਾਂਗੇ ਔਰੰਗਜ਼ੇਬ ਨੇ ਭਾਈ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਵਾਤੇ, ਮੱਸੇ ਰੰਗੜ ਨੇ ਆਹ ਕੀਤਾ, ਮੀਰ ਮੰਨੂ ਨੇ ਆਹ ਕੀਤਾ, ਜਹਾਂਗੀਰ ਨੇ ਗੁਰੂ ਸਾਹਿਬ ਨੂੰ ਕੈਦ ਕਰ ਲਿਆ, ਉਹ ਕਹਿਣਗੇ ਕਿੱਥੇ ਕਿੱਥੇ ਆਇਆ ਜਹਾਂਗੀਰ, ਇੱਥੇ ਕਿੱਥੇ ਆਇਆ ਔਰੰਗਜ਼ੇਬ?
ਜਦੋਂ ਜਹਾਂਗੀਰ ਦਾ ਜ਼ਿਕਰ ਨਹੀਂ, ਔਰੰਗਜ਼ੇਬ ਦਾ ਜ਼ਿਕਰ ਨਹੀਂ, ਫਿਰ ਗੁਰੂ ਗੋਬਿੰਦ ਸਿੰਘ ਦਾ ਸਾਹਿਬਜ਼ਾਦਿਆਂ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਜ਼ਿਕਰ ਵੀ ਨਹੀਂ ਹੋਣਾ। ਸੋ ਇਸ ਕਰਕੇ ਬਹੁਤ ਖਤਰਨਾਕ ਹਮਲਾ, ਬਹੁਤ ਖਤਰਨਾਕ ਹਮਲਾ। ਮੈਂ ਤੁਹਾਨੂੰ ਵਾਰ ਵਾਰ, ਮੇਰਾ ਵੀਰ ਕਹਿ ਰਿਹਾ ਕਿ ਬੜਾ ਖਤਰਨਾਕ ਹਮਲਾ, ਇਹ ਹਮਲੇ ਤੋਂ ਸਾਨੂੰ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਜਿਹੜੇ ਤਾਂ ਸਾਡੇ ਆਗੂ ਨੇ, ਦੇਖਦਾ ਮੈਂ ਕਿੰਨੇ ਕੁ ਬੰਦੇ ਤੇ ਬੋਲਦੇ ਆ, ਜ਼ਿਆਦਾ ਵਿਰੋਧ ਕਰਦੇ ਆ, ਜਾਂ ਕਿਸ ਤਰੀਕੇ ਨਾਲ ਕਰਦੇ ਆ, ਜਾਂ ਕਿਹੜੇ ਰੂਪ ਚ ਕਰਦੇ ਆ। ਜਿਹੜੇ ਘਰਾਂ ਚ ਬੈਠੇ ਮੇਰੇ ਭਰਾ ਨੇ, ਮੇਰੀਆਂ ਭੈਣਾਂ ਨੇ, ਤੁਹਾਨੂੰ ਹੱਥ ਬੰਨ ਕੇ ਬੇਨਤੀ ਆ, ਤੁਹਾਡੇ ਜਵਾਕ ਸਕੂਲਾਂ ਚ ਪੜ੍ਹਦੇ ਆ, ਪਹਿਲੀ ਗੱਲ ਤਾਂ ਜਾ ਕੇ ਉੱਥੇ ਪਤਾ ਕਰੋ ਕਿ ਜਿਹੜਾ ਇਹ ਕਿਤਾਬਾਂ ਦੇ ਵਿੱਚੋਂ ਸਿਲੇਬਸ ਇਤਿਹਾਸ ਖਤਮ ਕੀਤਾ ਗਿਆ, ਆਨੰਦਪੁਰ ਸਾਹਿਬ ਦੇ ਮਤੇ ਨੂੰ ਵੱਖਵਾਦੀ ਮਤਾ ਕਹਿ ਕੇ ਸਿੱਖਾਂ ਨੂੰ ਵੱਖਵਾਦੀ ਕਿਹਾ ਗਿਆ। ਬਹੁਤ ਵੱਡਾ ਇਹ ਆਨੰਦਪੁਰ ਸਾਹਿਬ ਦੇ ਉੱਤੇ ਵੀ ਬਹੁਤ ਵੱਡੀ ਉਂਗਲ ਚੱਕੀ ਗਈ ਹੈ। ਆਨੰਦਪੁਰ ਸਾਹਿਬ ਸਿੱਖਾਂ ਦਾ ਘਰ, ਆਪਾਂ ਕਹਿੰਦੇ ਆਨੰਦਪੁਰ ਸਾਹਿਬ ਦੇ ਵਾਸੀ ਹਾਂ, ਗੁਰੂ ਗੋਬਿੰਦ ਸਿੰਘ ਨੇ ਸਾਡੀ ਕੌਮ ਨੂੰ ਉੱਥੇ ਸਾਜਿਆ, ਉਹਨੂੰ ਵੀ ਟਾਰਗੇਟ ਕੀਤਾ ਗਿਆ, ਨਿਸ਼ਾਨੇ 'ਤੇ ਲਿਆ ਗਿਆ। ਉਹ ਸਿਰ ਫਸਾਉਣ ਵਾਲੇ ਪੱਗਾਂ 'ਚ ਤੁਹਾਨੂੰ ਐਂ ਲੱਗਦਾ ਕਿ ਮੋਦੀ ਦਾ ਬਿਆਨ ਹੈਗਾ ਸਿੱਖਾਂ ਲਈ, ਅਮਿਤ ਸ਼ਾਹ ਦਾ ਆ ਗਿਆ, ਫਲਾਣੇ ਨੇ ਸਿੱਖਾਂ ਬਾਰੇ ਐਂ ਕਿਹਾ, ਸਿੱਖਾਂ ਬਾਰੇ ਬਹੁਤ ਵਧੀਆ ਸੋਚਦੇ ਆ, ਤੁਹਾਡੀ ਜੜ ਪੱਟਤੀ ਇਹਨਾਂ ਨੇ, ਵੱਢ ਰਹੇ ਜੜ। ਸੋ ਉਹਨਾਂ ਭੈਣਾਂ ਭਰਾਵਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਅਪੀਲ ਹੈ, ਬਾਈ ਤੁਹਾਡੇ ਜਵਾਕ ਇਹਦਾ ਪੋਤਾ ਪੋਤੀ ਪੁੱਤ ਧੀ ਭਤੀਜਾ ਭਤੀਜੀ ਪੜ੍ਹਦੇ ਆ, ਮੇਰਾ ਵੀਰ ਸਕੂਲਾਂ ਜਾ ਕੇ ਜਾਂ ਆਪਣੇ ਜਵਾਕਾਂ ਦੀਆਂ ਕਿਤਾਬਾਂ ਖੋਲ੍ਹ ਕੇ ਦੇਖੋ, ਜਾਂ ਘਰਾਂ ਦੇ ਵਿੱਚ ਇਤਿਹਾਸ ਦੀਆਂ ਕਿਤਾਬਾਂ ਆਪਦੇ ਤੌਰ 'ਤੇ ਲਿਆ ਕੇ ਰੱਖੋ, ਜੋੜੋ ਉਹਨਾਂ ਨੂੰ, ਦੱਸੋ ਕਿ ਸਾਡਾ ਆਹ ਇਤਿਹਾਸ ਹੈ, ਜਿੰਨੀਆਂ ਸਾਡੀਆਂ ਇੱਥੇ ਇਤਿਹਾਸਕ ਇਮਾਰਤਾਂ ਪਈਆਂ ਨੇ, ਸਾਡੀਆਂ ਵਿਰਾਸਤਾਂ ਪਈਆਂ ਨੇ, ਕੋਈ ਪੁਰਾਤਨ ਸਾਡੇ ਹਥਿਆਰ ਪਏ ਨੇ, ਉਹਨਾਂ ਦੇ ਉੱਤੇ ਵੀ ਆਪਣੇ ਜਵਾਕਾਂ ਆਪਣੇ ਬੱਚਿਆਂ ਨੂੰ ਮੇਰਾ ਵੀ ਲੈ ਕੇ ਜਾਓ, ਦੇਖਿਓ ਕਿਤੇ ਇਹ ਇਤਿਹਾਸ ਮਨਾਂ ਮੂਹੀ ਖੂਨ ਡੁੱਲਣ ਤੋਂ ਬਾਅਦ, ਇਹ ਇਤਿਹਾਸ ਹਜ਼ਾਰਾਂ ਲੱਖਾਂ ਸਿਰ ਲੱਗਣ ਤੋਂ ਬਾਅਦ ਇਹ ਬਣਿਆ। ਇਹ ਇਤਿਹਾਸ ਕਿਸੇ ਕਲਮਾਂ ਕਾਨੀਆਂ ਨਾਲ ਨਹੀਂ ਲਿਖਿਆ ਗਿਆ, ਇਤਿਹਾਸ ਲਹੂ ਨਾਲ ਲਿਖਿਆ ਗਿਆ, ਇਹ ਇਤਿਹਾਸ ਤਲਵਾਰ ਦੀ ਨੋਕ ਨਾਲ ਲਿਖਿਆ ਗਿਆ। ਸਾਡੇ ਚੱਪੇ ਚੱਪੇ ਤੇ ਸ਼ਹੀਦ ਹੈ, ਦੁਨੀਆਂ ਦੇ ਵਿੱਚ ਕੋਈ ਐਸੀ ਕੌਮ ਨਹੀਂ ਹੋਣੀ ਜਿਹਦੇ ਕੋਲ ਇੰਨੇ ਸ਼ਹੀਦ ਹੋਣਗੇ, ਪਰ ਸਾਡੇ ਸਾਰੇ ਸ਼ਹੀਦਾਂ ਦਾ ਪਹਿਲਾਂ ਨਿਰਾਦਰ ਕਰ ਰਹੇ ਨੇ, ਉਹਨਾਂ ਨੂੰ ਨੀਵੇਂ ਦਿਖਾ ਕੇ, ਉਹਨਾਂ ਨੂੰ ਖਲਨਾਇਕ ਬਣਾ ਕੇ ਪੇਸ਼ ਕਰ ਰਹੇ ਨੇ, ਹੁਣ ਇਹਨਾਂ ਨੇ ਉਸਦਾ ਸਭ ਕੁਛ ਖਤਮ ਹੀ ਕਰਤਾ। ਇਸ ਕਰਕੇ ਬੇਨਤੀ ਆ, ਮੇਰਾ ਵੀਰ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਕਿ ਇਸ ਗੱਲ ਤੇ ਗੌਰ ਕਰੋ, ਬਹੁਤ ਖਤਰਨਾਕ ਮਸਲਾ ਹੈ। ਤੇ ਮੈਂ ਮੇਰੇ ਪੱਤਰਕਾਰਾਂ ਭਰਾਵਾਂ ਨੂੰ ਵੀ ਕਹਿਣਾ ਕਿ ਬਹੁਤ ਤੁਸੀਂ ਹੁਣ ਸਿੱਖਾਂ ਦੇ ਸਿਰ ਤਾਂ ਬਹੁਤ ਤੁਸੀਂ ਮੜਤੀਆਂ ਗੱਲਾਂ, ਬਦਨਾਮੀ ਦੇ ਦਾਗ ਬਹੁਤ ਵੱਡੇ ਵੱਡੇ ਲਾ ਤੇ, ਬੜਾ ਕੁਛ ਤੁਸੀਂ ਰੱਜ ਕੇ ਸਿੱਖਾਂ ਨੂੰ ਐਂ ਬਦਨਾਮ ਕਰ ਲਿਆ ਪੂਰੀ ਦੁਨੀਆਂ 'ਚ। ਮੈਂ ਪੰਜਾਬ ਦੇ ਮੀਡੀਆ ਦੀ ਗੱਲ ਕਰਦਾ, ਆਹ ਮਸਲੇ 'ਤੇ ਤੁਹਾਡਾ ਬੋਲਣਾ ਵੀ ਜ਼ਰੂਰੀ ਬਣਦਾ। ਦੇਖਦੇ ਹਾਂ ਕਿ ਤੁਸੀਂ ਕਿੰਨਾ ਕੁ ਪੰਜਾਬ ਪੱਖੀ ਹੋਣ ਦਾ ਜਿਹੜਾ ਫੈਸਲਾ ਉਹ ਲੈਂਦੇ ਹੋ, ਜਾਂ ਕਿੰਨਾ ਕੁ ਰੋਲ ਤੁਸੀਂ ਆਪਣਾ ਨਿਭਾਉਂਦੇ ਹੋ ਇਹਨਾਂ ਗੱਲਾਂ ਨੂੰ ਲੋਕਾਂ ਤੱਕ ਪਹੁੰਚਾਇਆ, ਕਿਉਂਕਿ ਮੀਡੀਆ ਨੇ ਹੀ ਦੱਸਣਾ ਹੁੰਦਾ ਇਹ ਸਾਰੀਆਂ ਗੱਲਾਂ ਬਾਤਾਂ। ਇਸ ਕਰਕੇ ਅਪੀਲ ਆ ਬਈ, ਬਹੁਤ ਗੰਭੀਰ ਮਸਲਾ ਸਾਰੇ ਮੇਰਾ ਵੀਰ, ਮੈਂ ਫਿਰ ਅਖੀਰ 'ਤੇ ਕਹਿਣਾ, ਇਹਨੂੰ ਸਾਂਝਾ ਕਰ ਦਿਓ ਵੱਧ ਤੋਂ ਵੱਧ, ਹਰ ਬੰਦਾ ਜਿੰਨੇ ਸੁਣੋਗੇ, ਹਰ ਬੰਦਾ ਇਹਨੂੰ ਗਾਹਾਂ ਦੀ ਗਾਂ ਦੱਬੀ ਚੱਲੋ ਬੈਠਣਾ। ਮੈਂ ਚਾਹੁੰਦਾ ਹਰ ਬੰਦੇ ਤੱਕ ਇਹ ਗੱਲ ਜਾਣੀ, ਜਿਹਦੇ 'ਤੇ ਮੇਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਗੱਲ ਸੁਣਿਓ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਸਾਰਾ ਕੁਛ ਇਤਿਹਾਸ ਦੇ ਵਿੱਚੋਂ, ਕਿਤਾਬਾਂ ਦੇ ਵਿੱਚੋਂ ਬਹਾਨਾ ਪਹਿਲਾਂ ਕਰੋਨਾ ਦਾ ਬਣਾਇਆ ਕਿ ਕਰੋਨਾ ਕਰਕੇ ਜਵਾਕਾਂ ਦੇ ਬੋਝ ਬਾਹਲਾ ਪੈ ਗਿਆ ਸੀਗਾ, ਸਿਲੇਬਸ ਬਾਹਲਾ ਸੀ ਉਦੋਂ ਕੱਢਿਆ, ਹੁਣ ਇਹਨਾਂ ਨੇ 2020 ਦੀ ਸਿੱਖਿਆ ਨੀਤੀ ਲਿਆਂਦੀ, ਉਹਦੇ ਵਿੱਚ ਸਾਰਾ ਕੁਛ ਹੀ ਖਤਮ ਕਰਤਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੀ ਵਾਪਰਨਾ ਇਹ ਗੱਲ ਯਾਦ ਰੱਖਿਓ, ਕਿਉਂਕਿ ਇਹ ਚਾਹੁੰਦੇ ਆ ਇੱਕੋ ਹੀ ਰੰਗ ਦੇ ਵਿੱਚ ਰੰਗ ਦੇਣਾ ਪੂਰੇ ਭਾਰਤ ਨੂੰ, ਜਿੰਨੀ ਇੱਥੇ ਵਿਭਿੰਨਤਾ ਹੈ, ਜਿੰਨੀ ਵੰਨਸਵੰਨਤਾ ਹੈ, ਜਿੰਨੇ ਇੱਥੇ ਵੱਖ ਵੱਖ ਸੱਭਿਆਤਾਵਾਂ ਨੇ, ਬੋਲੀਆਂ ਨੇ, ਧਰਮਾਂ ਨੇ, ਸਭ ਖਤਮ ਕਰਕੇ ਇੱਕੋ ਹੀ ਰੰਗ ਦੇ ਵਿੱਚ ਰੰਗਣ ਨੂੰ ਕਰਦੇ ਆ। ਆਉਣ ਵਾਲੇ ਹਾਲਾਤ ਬੜੇ ਮਾੜੇ ਨੇ, ਬੜੇ ਖਤਰਨਾਕ ਨੇ, ਸੋਚ ਸਮਝ ਕੇ ਚੱਲੋ, ਦਿਮਾਗ ਨਾਲ ਚੱਲੋ, ਆਪਣੀ ਸਮਝਦਾਰੀ ਹਰ ਗੱਲ 'ਤੇ ਬਣਾ ਕੇ ਆਪ ਚੱਲਿਆ ਕਰੋ ਮੇਰਾ ਵੀਰ। ਸੋ ਸਾਰੀਆਂ ਗੱਲਾਂ ਗੌਰ ਨਾਲ ਸੁਣਿਓ, ਅਤੇ ਇਹ ਵੀ ਇੱਕ ਗੱਲ ਦਾ ਖਿਆਲ ਰੱਖਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਕਿਹੜੇ ਬੰਦੇ ਇਸ ਗੱਲ ਨੂੰ ਲੈ ਕੇ ਸਾਡੀਆਂ ਧਾਰਮਿਕ ਸੰਸਥਾਵਾਂ, ਸਿੱਖ ਸੰਸਥਾਵਾਂ, ਸਾਡੀਆਂ ਸਮਾਜਿਕ ਸੰਸਥਾਵਾਂ, ਸਾਡੇ ਜਿਹੜੇ ਵਿਦਵਾਨ, ਕੋਈ ਬੁੱਧੀਜੀਵੀ ਕਮਾਉਂਦੇ ਆ, ਕੋਈ ਜਿਹੜੇ ਹਰ ਗੱਲ ਦੇ ਉੱਤੇ ਬੋਲਣ ਨੂੰ ਆਪਣਾ ਉਹ ਹੱਕ ਸਮਝਦਾ ਕਿ ਸਾਨੂੰ ਬਹੁਤ ਪਤਾ ਕਿ ਅਸੀਂ ਹਰ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ ਦੇਣੀ ਹੈ, ਕੀ ਉਹ ਬੰਦੇ ਬੋਲਣਗੇ, ਕੀ ਇਹਨਾਂ ਮਸਲਿਆਂ ਨੂੰ ਉਠਾਉਣਗੇ। ਸੋ ਇਸ ਕਰਕੇ ਬੇਨਤੀ ਹੈ ਸਾਰੇ ਮੇਰਾ ਵੀਰ, ਗੱਲ ਨੂੰ ਗੌਰ ਦਿਓ, ਪੂਰੀ ਧਿਆਨ ਰੱਖਿਓ, ਇਹ ਬਹੁਤ ਵੱਡਾ ਹਮਲਾ ਹੈ, ਇਤਿਹਾਸ ਖਤਮ ਹੋ ਗਿਆ। ਕਹਿੰਦੇ ਹੁੰਦੇ ਕਿਸੇ ਬਹੁਤ ਵੱਡੇ ਵਿਦਵਾਨ ਨੇ ਲਿਖਿਆ ਵੀ ਜੇ ਤੁਸੀਂ ਇਤਿਹਾਸ ਨੂੰ ਮਾਰੋਗੇ, ਇਤਿਹਾਸ ਨੂੰ ਖਤਮ ਕਰੋਗੇ, ਇਤਿਹਾਸ 'ਤੇ ਕਹਿੰਦੇ ਹੁੰਦੇ ਜੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਮਾਰ ਦੂ, ਤੋਪ ਨਾਲ ਖੁੰਡੂਗਾ, ਭਵਿੱਖ ਨੇ ਤੁਹਾਨੂੰ ਮਾਫ ਨਹੀਂ ਕਰਨਾ। ਸਾਡਾ ਲਗਾਤਾਰ ਇਤਿਹਾਸ ਖਤਮ ਕਰਨ 'ਤੇ ਲੱਗੇ ਹੋਏ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।